ਦੋਸਤੋ, ਜਦ ਅਸੀਂ ਵਿਚਾਰਦੇ ਹਾਂ ਮਨੁੱਖੀ ਵਿਕਾਸ ਨੂੰ ਤਾਂ ਸਾਨੂੰ ਸਮਝ ਪੈਂਦੀ ਹੈ ਕਿ ਇਸ ਧਰਤੀ 'ਤੇ ਜਦੋਂ ਅਜੇ ਮਨੁੱਖ ਵੀ ਨਹੀਂ ਸੀ ਆਇਆ, ਧੁਨੀ ਆਵਾਜ਼ ਉਦੋਂ ਵੀ ਹਾਜ਼ਰ ਸੀ। ਬਿਰਖ ਹਿਲਦੇ, ਪੌਣਾਂ ਵਿੱਚ ਦੀ ਲੰਘਦੀਆਂ, ਅਣਦਿਸਦੇ ਸਾਜ਼ ਵਜਾਉਂਦੀਆਂ। ਬ੍ਰਹਿਮੰਡ ਇੰਨਾ ਚੁੱਪ ਕਦੇ ਨਹੀਂ ਸੀ, ਸਰਗਮ ਕਦੇ ਵੀ ਕੰਠਹੀਣੀ ਨਹੀਂ ਰਹੀ। ਅੱਜ ਸ਼ਬਦ ਉਦਾਸ ਨੇ, ਧੁਨਾਂ ਉਦਾਸ ਨੇ, ਰੰਗ ਉਦਾਸ ਨੇ, ਵੱਖਰੀ ਕਿਸਮ ਦੀ ਉਦਾਸੀ ਅਤੇ ਉਦਾਸੀ ਤੋਂ ਖਤਰਨਾਕ ਉਦਾਸੀਨਤਾ। ਅਸੀਂ ਉਦਾਸੀ ਦਾ ਹੱਲ ਕਰ ਸਕਦੇ ਹਾਂ, ਉਦਾਸੀਨਤਾ ਦਾ ਹੱਲ ਕੌਣ ਕਰੇਗਾ? ਖੁਦ ਕਰਨਾ ਪੈਣਾ। ਮੈਨੂੰ ਯਾਦ ਆ ਰਿਹਾ ਭਾਈ ਮਰਦਾਨਾ ਜੀ ਦਾ, ਗੁਰੂ ਨਾਨਕ ਪਾਤਸ਼ਾਹ ਨਾਲ ਸਾਥ, ਜਿਨ੍ਹਾਂ ਨੇ ਪਹਿਲੀ ਵਾਰ 5 ਸਦੀਆਂ ਪਹਿਲਾਂ ਚੁੱਪ ਤੋੜੀ, ਇਸ ਧਰਤੀ ਦੀ ਚੁੱਪ ਤੋੜੀ। ਤਾਨਸੈਨ ਦੀ ਤਾਰ ਚੇਤੇ ਆ ਰਹੀ ਹੈ, ਵਜਰ ਚੇਤੇ ਆ ਰਿਹਾ, ਸਮੁੱਚਾ ਬ੍ਰਹਿਮੰਡ ਸੁਣਦਾ ਸੀ, ਬਾਬਾ ਗਾਉਂਦਾ ਸੀ। ਬਾਬਾ ਗਾਉਂਦਾ ਸੀ, ਬ੍ਰਹਿਮੰਡ ਸੁਣਦਾ ਸੀ। ਅੱਜ ਬਾਬਾ ਪੁੱਛਦਾ, ਤੁਸੀਂ ਚੁੱਪ ਕਿਉਂ ਹੋ? ਰਬਾਬ ਚੁੱਪ ਕਿਉਂ ਹੈ? ਸਾਜ਼, ਆਵਾਜ਼, ਅੰਦਾਜ਼ ਸਾਰੇ ਵਿੱਚੋਂ ਰੰਗ ਕਿਉਂ ਗੈਰ ਹਾਜ਼ਰ ਨੇ? ਮੈਨੂੰ ਚੇਤੇ ਆ ਰਿਹਾ ਨਵਾਂਸ਼ਹਿਰ ਜ਼ਿਲ੍ਹੇ ਦੇ ਰਾਹੋਂ ਰੋਡ 'ਤੇ ਪੈਂਦੇ ਇੱਕ ਪਿੰਡ ਦਾ ਉਹ ਕਾਰੀਗਰ ਬਾਪੂ ਕਿਸ਼ਨ ਸਿੰਘ ਸਿਆਣ, ਜਿਸ ਨੇ ਰਬਾਬ, ਜਦਰੁਬਾ, ਸਰੰਦਾ ਅਤੇ ਹੋਰ ਕਈ ਸਾਜ਼ ਬਣਾ ਕੇ ਸਾਰੀ ਜ਼ਿੰਦਗੀ ਗੁਜ਼ਾਰੀ। ਜਦੋਂ ਬੇਕਦਰਿਆਂ ਨੇ ਉਸ ਨੂੰ ਅਣਗੌਲਿਆਂ ਕੀਤਾ ਤਾਂ ਉਹ ਚੁਗਾਠਾਂ ਬਣਾਉਣ ਲੱਗ ਗਿਆ। ਵਕਤ ਆਇਆ ਕਿ ਫਿਰ ਸਾਜ਼ਾਂ ਨੂੰ ਸਿਰਜਣਾ ਸ਼ੁਰੂ ਕੀਤਾ, ਔਰ ਬਹੁਤ ਸਾਰੇ ਆਵਾਜ਼ਾਂ ਵਾਲੇ ਜਿਹੜੇ ਨੇ ਉਸ 'ਤੇ ਚਰਨੀ ਲੱਗੀ, ਉਸ ਨੂੰ ਰਬਾਬ, ਦਿਲਰੁਬਾ, ਸਰੰਦਾ ਅਤੇ ਹੋਰ ਸਾਜ਼ ਬਣਾਉਣ ਵਾਸਤੇ ਪ੍ਰੇਰਣਾ ਦੇਣ ਲੱਗੇ। ਬਾਪੂ ਕਿਸ਼ਨ ਸਿੰਘ ਸਿਆਣ ਚਲਾ ਗਿਆ ਸੰਸਾਰ ਤੋਂ। ਰਾਤੀ ਉਸ ਦੀਆਂ ਮੈਂ ਦੋ ਮੁਲਾਕਾਤਾਂ ਵੇਖ ਰਿਹਾ ਸਾਂ ਯੂਟਿਊਬ 'ਤੇ, ਅਤੇ ਮੈਨੂੰ ਲੱਗਿਆ ਬਾਪੂ ਮੈਨੂੰ ਕਹਿ ਰਿਹਾ ਹੈ ਕਿ ਤੂੰ ਆਪਣੇ ਹਾਣੀਆਂ ਨੂੰ ਕਿਉਂ ਨਹੀਂ ਕਹਿੰਦਾ, ਆਪਣੇ ਨਿੱਕਿਆਂ ਨੂੰ ਕਿਉਂ ਨਹੀਂ ਕਹਿੰਦਾ, ਆਪਣੇ ਵਰਗਿਆਂ ਨੂੰ ਕਿਉਂ ਨਹੀਂ ਆਖਦਾ ਕਿ ਸ਼ਬਦ ਜਗਾਓ, ਤਾਰਾਂ ਜਗਾਓ, ਰੰਗ ਜਗਾਓ, ਸਰਗਮ ਕੰਠ ਸੁਹਾਓ? ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦਾ, ਸਿਰਫ ਇੱਕ ਰੁਬਾਈ ਲਿਖ ਕੇ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋਣ ਦੀ ਕੋਸ਼ਿਸ਼ ਕਰ ਰਿਹਾ, ਸਿਰਫ ਨਿੱਕੀ ਜੀ ਕੋਸ਼ਿਸ਼। ਉਹ ਰੁਬਾਈ ਕੁਛ ਇਸ ਤਰ੍ਹਾਂ ਕਿ ਰੂਹ ਦੀ ਤਾਰ ਹਿਲਾ ਮੇਰੀ ਜ਼ਿੰਦਗੀ, ਧਰਤੀ ਗਾਵਣ ਲਾ। ਰੂਹ ਦੀ ਤਾਰ ਹਿਲਾ ਮੇਰੀ ਜ਼ਿੰਦਗੀ, ਧਰਤੀ ਗਾਵਣ ਲਾ। ਬ੍ਰਹਿਮੰਡ ਨੂੰ ਚੁੱਪ ਖਾ ਨਾ ਜਾਵੇ, ਸਰਗਮ ਕੰਠ ਸੁਹਾ। ਬ੍ਰਹਿਮੰਡ ਨੂੰ ਚੁੱਪ ਖਾ ਨਾ ਜਾਵੇ, ਸਰਗਮ ਕੰਠ ਸੁਹਾ। ਆਪੋ ਆਪਣਾ ਹਿੱਸਾ ਪਾਈਏ, ਸ਼ਬਦ ਧੁਨਾ ਰੰਗ ਸਾਰੇ। ਇਹ ਵੇਲਾ ਜੇ ਖੁੰਝ ਗਿਆ ਤਾਂ ਰਹਿ ਜਾਣਾ ਪਛਤਾ। ਰੂਹ ਦੀ ਤਾਰ ਹਿਲਾ ਮੇਰੀ ਜ਼ਿੰਦਗੀ, ਧਰਤੀ ਗਾਵਣ ਲਾ। ਬ੍ਰਹਿਮੰਡ ਨੂੰ ਚੁੱਪ ਖਾ ਨਾ ਜਾਵੇ, ਸਰਗਮ ਕੰਠ ਸੁਹਾ। ਆਪੋ ਆਪਣਾ ਹਿੱਸਾ ਪਾਈਏ, ਸ਼ਬਦ ਧੁਨਾ ਰੰਗ ਸਾਰੇ। ਇਹ ਵੇਲਾ ਜੇ ਖੁੰਝ ਗਿਆ ਤਾਂ ਰਹਿ ਜਾਣਾ ਪਛਤਾ। ਰੂਹ ਦੀ ਤਾਰ ਹਿਲਾ ਮੇਰੀ ਜ਼ਿੰਦਗੀ, ਧਰਤੀ ਗਾਵਣ ਲਾ। ਧਰਤੀ ਗਾਵਣ ਲਾ ਮੇਰੀ ਜ਼ਿੰਦਗੀ, ਰੂਹ ਦੀ ਤਾਰ ਹਿਲਾ। ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਵੀਰ ਗੁਰਭਜਨ ਗਿੱਲ।